ਦਮਨਪ੍ਰੀਤ, ਤੁਸੀਂ ਕਿਹੜਾ ਕੋਰਸ ਇੱਥੇ ਪੜ੍ਹ ਰਹੇ ਹੋ? ਇੱਥੇ ਬਾਬਾ ਜੀ ਮੈਂ KPU ਕ੍ਰਿਮੀਨੋਲੋਜੀ ਦਾ ਕੋਰਸ ਪੜ੍ਹਦਾ ਪਿਆ ਜੀ। KPU? ਹਾਂਜੀ ਜੀ, ਕੁਇੰਟਲੈਂਡ ਪੋਲੀਟੈਕਨਿਕ ਯੂਨੀਵਰਸਿਟੀ। ਵਾਹ ਜੀ ਵਾਹ। ਤੇ ਸਾਨੂੰ ਜਿਹੜਾ ਦੱਸੋਗੇ, ਜਿਹੜੇ ਤੁਸੀਂ ਇਹ ਸ਼ਸਤਰ ਧਾਰਨ ਕਰ ਰੱਖੇ ਨੇ, ਪਹਿਨ ਰੱਖੇ ਨੇ, ਇਹਨਾਂ ਬਾਰੇ ਇੱਕ ਇੱਕ ਕਰਕੇ? ਇਹ ਹੈਗਾ ਜੀ ਪੇਚ ਕਵਚ, ਇਹ ਮਹਾਰਾਜ ਹਮੇਸ਼ਾ ਆਪਦੇ ਕਮਰ ਕੱਸੇ ਰਾਈਟ ਹੈਂਡ ਸਾਈਡ ਰੱਖਦੇ ਹੁੰਦੇ ਸੀਗੇ, ਕਿਉਂਕਿ ਜਦੋਂ ਮਹਾਰਾਜ ਵਾਰ ਕਰਨਾ ਚਾਹੁੰਦੇ ਸੀਗੇ ਆਪ ਇੱਧਰੋਂ ਇੱਧਰੋਂ ਕੱਢ ਕੇ ਵਾਰ ਕਰਦੇ ਹੁੰਦੇ ਸੀਗੇ। ਇਹ ਸੰਜੋਗ ਵਿੱਚ ਮਰਨ ਵਿੱਚ ਕੰਮ ਆਉਂਦਾ ਹੁੰਦਾ ਸੀ, ਜਾਂ ਗਲੇ ਵਿੱਚ, ਜਾਂ ਲਾਗਿਓ ਚਲਾਉਣ ਵੇਲੇ ਵਿੱਚ। ਇਹ ਹੈਗੀ ਛੋਟੀ ਸ਼੍ਰੀ ਸਾਹਿਬ, ਜਿਹਨਾਂ ਭੋਗ ਵੀ ਲਗਾਇਆ ਜਾਂਦਾ ਹੈ, ਇਹਨਾਂ ਨੂੰ ਆਪਾਂ ਤੁਹਾਨੂੰ ਖੋਲ੍ਹ ਕੇ ਦਰਸ਼ਨ ਕਰਾਉਂਦੇ ਹਾਂ ਜੀ। ਇਹ ਹੈਗੀ ਛੋਟੀ ਸ਼੍ਰੀ ਸਾਹਿਬ, ਜਿਹਨਾਂ ਭੋਗ ਲਗਾਇਆ ਜਾਂਦਾ ਹੈ। ਇਹ ਹੈਗਾ ਅਸਲੀ ਨਿਸ਼ਾਨ, ਜਿਹੜਾ 8 ਪਜਾਮਾਂ ਵਾਲਾ ਹੈਗਾ ਜੀ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਨਿਸ਼ਾਨ ਸਾਹਿਬ ਸੀਸ 'ਤੇ ਵੀ ਚਲਾਉਂਦੇ ਰਹੇ ਹਨ, ਅਤੇ ਘੋੜੇ ਦੇ ਉੱਤੇ ਵੀ ਲੈ ਕੇ ਜਾਂਦੇ ਰਹੇ ਹਨ। ਇਹ ਹੈਗੀ ਢਾਲ ਜੀ, ਇਹ ਹੈਗੀ ਗੈਂਡੇ ਦੀ ਢਾਲ, ਜਿਹਦੇ ਮਹਾਰਾਜ ਕਹਿੰਦੇ ਇਹ ਹਮੇਸ਼ਾ ਆਪਣੇ ਕੋਲ ਵੀ ਪਾ ਕੇ ਰੱਖਦੇ ਹੁੰਦੇ ਸੀਗੇ। ਇਹ ਮਹਾਰਾਜ ਦੀ ਘੱਟੋ ਘੱਟ 32 ਇੰਚ ਚੌੜੀ ਹੁੰਦੀ ਸੀ, ਕਿ ਜਿਹੜੀ ਸਾਰੀ ਪਿੱਠ ਕਵਰ ਕਰਦੀ ਸੀ, ਅਤੇ ਗੋਲੀ ਇਹਦੇ ਆਰ ਪਾਰ ਨਹੀਂ ਸੀ ਹੁੰਦੀ। ਇਹਦੀ ਮਹੱਤਵਤਾ ਇਹ ਸੀ ਕਿ ਜਿਹੜਾ ਕਿਰਪਾਨ ਦਾ ਵਾਰ, ਬਰਛੀ ਦਾ ਵਾਰ ਇਹਦੇ ਅੰਦਰੋਂ ਲੰਘਦਾ ਨਹੀਂ ਸੀ ਹੁੰਦਾ। ਜੇ ਪਿੱਛੋਂ ਕੋਈ ਵਾਰ ਵੀ ਕਰਦਾ ਹੁੰਦਾ ਸੀ, ਢਾਲ ਲੱਗੀ ਹੁੰਦੀ ਕਰਕੇ ਕੋਈ ਫਰਕ ਨਹੀਂ ਸੀ ਪੈਂਦਾ ਹੁੰਦਾ ਜੀ। ਅਤੇ ਇਹ ਹੈਗਾ ਚੰਦ, ਮਹਾਰਾਜ ਕਹਿੰਦੇ ਇਹ ਅਕਾਲ ਪੁਰਖ ਦੀ ਨਿਸ਼ਾਨੀ ਹੈ ਜੀ। ਅਕਾਲ ਪੁਰਖ ਨੇ ਚੰਦ 'ਤੇ ਤੋੜਾ ਲਾ ਕੇ ਰੱਖਿਆ, ਚੰਦ ਇਹਨੂੰ ਕਹਿੰਦੇ ਚੰਦ, ਅਤੇ ਜਿਹੜੀ ਡੋਰੀ ਹੈ ਇਹਨੂੰ ਕਹਿੰਦੇ ਨੇ ਤੋੜਾ, ਅਤੇ ਇਹਨੂੰ ਕਹਿੰਦੇ ਨੇ ਛੋਟਾ ਖੰਡਾ। ਇਹ ਛੋਟਾ ਖੰਡਾ ਹੈ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਅਤੇ ਆਹ ਹੈਗੇ ਛੋਟੇ ਸ਼ਸਤਰ, ਜਿਹੜੇ ਦਮਾਲੇ 'ਚ ਲਗਾਏ ਜਾਂਦੇ ਹਨ, ਜੇ ਕੋਈ ਲਾਗੇ ਹੋਵੇ ਅਤੇ ਲਾਗੇ ਵਾਰ ਕਰਨ ਵਿੱਚ ਆਸਾਨੀ ਹੁੰਦੀ ਹੁੰਦੀ ਸੀ ਛੋਟੇ ਸਿੰਘਾਂ ਨੂੰ। ਜੇ ਤੁਹਾਡੇ ਵਿੱਚ ਕੋਈ ਚੜ ਨਿਸ਼ਾਨੀ ਮੰਨ ਲਓ ਚੜ੍ਹ ਕੇ ਆ ਵੀ ਜਾਵੇ, ਅਤੇ ਛੋਟੇ ਸ਼ਸਤਰ ਲਾਗੇ ਚਲਾ ਵੀ ਸਕਦੇ ਹੋ ਤੁਸੀਂ ਦੂਰੋਂ, ਜਿੰਨੀ ਪਾਵਰ ਨਾਲ ਮਾਰੋਗੇ ਉੰਨੀ ਜ਼ਿਆਦਾ ਇਹ ਸੱਟ ਮਾਰਦੇ ਹੁੰਦੇ ਸੀਗੇ ਜੀ। ਅਤੇ ਇਹ ਹੈਗਾ ਜੀ ਹਾਥੀ ਦੰਦ ਅਤੇ ਇੱਕ ਛੋਟੀ ਸ਼੍ਰੀ ਸਾਹਿਬ। ਜੇਕਰ ਤੁਹਾਡੀ ਮੰਨ ਲਓ ਜਿਹੜਾ ਇੱਕ ਖਾਲਸਾ ਰੂਪ ਹੈ ਉਹ ਆਪਣਾ ਸ਼ਸਤਰ ਕਰੇ ਆਪਣੇ ਤੋਂ ਦੂਰ ਨਹੀਂ ਰੱਖਦਾ, ਜੇਕਰ ਬੜੇ ਸ਼ਸਤਰ ਹੋ ਵੀ ਜਾਣ ਤਾਂ ਛੋਟੇ ਸ਼ਸਤਰ ਸੰਪੂਰਨਤਾ ਰੱਖਦੇ ਹਨ। ਅਤੇ ਇੱਕ ਆਹ ਹਾਥੀ ਦੰਦ ਹੈ ਜੀ, ਕਈ ਸਿੰਘ ਜਦੋਂ ਸ਼ਿਕਾਰ ਖੇਡਦੇ ਸੀ, ਜਾਂ ਜਦੋਂ ਜਿਨ੍ਹਾਂ ਦਾ ਕੋਈ ਪਾਲਤੂ ਹੋਵੇ ਜਾਨਵਰ, ਜਦੋਂ ਚੜ੍ਹਾਈ ਕਰ ਜਾਂਦਾ ਸੀ, ਉਹਦੇ ਨਿਸ਼ਾਨੀ ਵਜੋਂ ਇਹ ਪਾਲ ਲੈਂਦੇ ਹੁੰਦੇ ਸੀਗੇ, ਜਾਂ ਸ਼ਿਕਾਰ ਖੇਡ ਕੇ ਆਪਣੇ ਕੋਲ ਰੱਖ ਲੈਂਦੇ ਹੁੰਦੇ ਸੀ ਕਿ ਇੱਦਾਂ ਇੱਦਾਂ ਪਹਿਰਾ ਕਰਿਆ ਹੈਗਾ ਜੀ। ਕਿਉਂਕਿ ਜਿਹੜਾ ਖਾਲਸਾ ਵੰਸ਼ ਹੈ ਇਹ ਛੱਤਰੀਆਂ ਦਾ ਵੰਸ਼ ਹੈ, ਇਹ ਆਰਮੀ ਹੈ ਅਕਾਲ ਪੁਰਖ ਦੀ। ਮਹਾਰਾਜ ਕਹਿੰਦੇ ਖਾਲਸੇ ਦੀ ਆਰਮੀ ਹੈ ਇੱਕ ਖਾਲਸਾ, ਖਾਲਸਾ ਅਕਾਲ ਪੁਰਖ ਕੀ ਫੌਜ, ਫੌਜ ਹੈ ਅਕਾਲ ਪੁਰਖ ਦੀ ਜੀ। ਜਿਹੜਾ ਇਹ ਬਾਣਾ ਹੈ ਇਹ ਅਕਾਲ ਪੁਰਖ ਦੀ ਦੇਣ ਹੈ, ਅਕਾਲ ਪੁਰਖ ਦਾ ਸਰੂਪ ਹੈ। ਅਤੇ ਜੇ ਮਹਾਰਾਜ ਨੇ ਅਕਾਲ ਉਸਤਤ ਵਿੱਚ ਵੀ ਦੱਸਤਾ ਕਿ ਬਾਈ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਕਹਿੰਦੇ ਮਹਾਰਾਜ ਕਹਿੰਦੇ ਜਿਹੜੀ ਮਾਨਸ ਦੀ ਜਾਤ ਆ ਸਾਰੀ ਇੱਕ ਹੈਗੀ ਆ ਜੀ। ਅਤੇ ਜਿਹੜੀ ਮਾਨਸ, ਜਿਹੜਾ ਮੰਨ ਲਓ ਜਿਹੜੇ ਮਰਜ਼ੀ ਧਰਮ ਦਾ ਸਿੰਘ ਹੋਵੇ, ਜਿਹੜੀ ਮਰਜ਼ੀ ਧਰਮ ਦਾ ਸਿੱਖ ਹੋਵੇ, ਹਿੰਦੂ ਹੋਵੇ, ਜਿੱਦਾਂ ਮਰਜ਼ੀ ਹੋਵੇ, ਪਠਾਨ ਹੋਵੇ, ਜੇ ਆਪਣੇ ਧਰਮ 'ਚ ਪੱਕਾ ਹੈ ਤਾਂ ਉਹਨੂੰ ਅਕਾਲ ਪੁਰਖ ਦੀ ਦਰਗਾਹ ਵਿੱਚ ਜਗ੍ਹਾ ਆਪ ਹੀ ਮਿਲ ਜਾਂਦੀ ਹੈ। ਬਸ ਆਪਣੇ ਧਰਮ 'ਚ ਪੱਕਾ ਹੋਣਾ ਚਾਹੀਦਾ ਹੈ, ਦਇਆ ਹੋਣੀ ਚਾਹੀਦੀ ਹੈ, ਕਿਰਤ ਬਿਰਤ ਕਰਨੀ ਹੋਣੀ ਚਾਹੀਦੀ ਹੈ, ਸਭ ਉਹਦਾ ਪਹਿਰਾ ਆਪਣਾ ਟੁੱਟ ਹੋਣਾ ਚਾਹੀਦਾ ਹੈ। ਜੇ ਬ੍ਰਾਹਮਣ ਹੈ ਤਾਂ ਪੂਰੇ ਇੱਕ ਟਾਈਮ ਪੂਰੇ 'ਤੇ ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ ਹੈ, ਮੰਦਰ ਵਿੱਚ ਸੇਵਾਵਾਂ ਕਰਨੀ ਚਾਹੀਦੀ ਹੈ। ਜੇ ਤਾਂ ਮੁਸਲਮਾਨ ਹੈ ਫਿਰ 5 ਟਾਈਮ ਦੀ 4 ਟਾਈਮ ਦੀ ਨਮਾਜ਼ ਵੀ ਉਹਦੇ ਹੱਕ ਵਿੱਚ ਉਹ ਪੜ੍ਹਦੀ ਹੋਣੀ ਚਾਹੀਦੀ ਹੈ। ਜਿਹੜਾ ਵੀ ਹੈ ਆਪਣੇ ਧਰਮ ਵਿੱਚ ਪੱਕਾ ਹੋਣਾ ਚਾਹੀਦਾ ਹੈ। ਇਹਦੇ ਨਾਲ ਹੀ ਆਪਾਂ ਫਤਿਹ ਜਾਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸਦਾ ਹੀ ਫਤਿਹ ਬਖਸ਼ਣ ਜੀ ਪਾਤਸ਼ਾਹ।